छोटू कैसा है? बस बाबे अज पहुंचे हाँ गुरिंदर को पैलियां मोनिया शुरू कर लिया वा इन्हें ते तवियां पाइया अजे ते हलां दी पड़ पड़ पा के तवियां दी हुण पड़ पड़ पाई ते शटाला जिन्हों अहीं शटाला कहिंदे आ ते पर आम बरसीन कहिंदे आ ते बरसीन बीजन दी तैयारी आ इन्हें बरसीन अरकिंग गेतियां पैलियां सारियां जी बरसीन बीजना वा जो इन्हू पुछदे आ वी इन्हें केड़ी केड़ी पैली च की बीजना वा इन्हें ते वेलियां कर लिया थोड़ा जिहा गेता हैगा। हाँ जी सरदार जी की करन डे सवेर दे? सवेर दे पैलियां वाहन डे। किनियां वालियां? वाह 8 किले 9 किले था। ते इन्हां जे की बीजन दा इरादा तुहाडा ते होर किन्नी वाहुणी पऊगी उहदे लई इह वी दस दो। बरसीन बीजना शटाला शटाला आपां शटाला कहिंदे उदां बरसीन। अच्छा ਕਿੰਨੀ ਰਮਾਉਣੀ ਪਊਗੀ? ਪਾੜ ਹੱਲਾਂ ਦੀ ਪਾਲੀ ਜੇ ਪਾੜ ਤਵੀਆਂ ਦੀ ਪਾਲੀ ਜੇ ਹੁਣ ਸੁਹਾਗਾ ਮਾਰ ਕੇ ਫਿਰ ਹੱਲਾਂ ਦੀ ਪਾੜ ਪਾ ਕੇ ਰੋਟਾਵੇਟਰ ਦੀ ਪਾੜ ਪਾੜ ਤੇ ਰੋਟਾਵੇਟਰ ਦੀ ਪਾੜ ਅਖੀਰਲੀ ਤੇ ਉਹਦੇ ਉੱਤੋਂ ਦੀ ਸੁਹਾਗਾ ਫਿਰ ਸੁਹਾਗਾ ਮਾਰ ਕੇ ਤੇ ਫਿਰ ਵੱਟਾਂ ਪਾ ਕੇ ਤੇ ਪਾਣੀ ਛੱਡ ਦੇਣਾ। ਤੇ ਬੀ ਕਿੰਨਾ ਪਾਉਣ ਲੱਗੇ ਜੀ ਸਟਾਲੇ ਦਾ ਗੱਲੇ ਦਾ? 8 ਕਿਲੋ 8 ਕਿਲੋ ਤੇ ਡਾਈ ਕਿੰਨੀ ਪਾਉਣ ਲੱਗੇ ਜੀ? ਬੋਰੀ ਇੱਕ ਬੋਰੀ ਡਾਈ ਦੀ ਤੇ 8 ਕਿਲੋ ਬੀਜ ਸਟਾਲੇ ਲਈ। ਇਹ ਸਿਆਲ ਦੇ ਜਿੰਨੇ ਲੋਅ ਆ ਉਹ ਵੱਢੂਗਾ ਅਤੇ ਅਖੀਰਲਾ ਲੋ ਜਿਹੜਾ ਉਹ ਬੀ ਰੱਖਿਆ ਜਾਂਦਾ ਵਾ। ਚਲੋ ਕੋਈ ਬੀ ਰੱਖ ਲੈਂਦਾ ਵਾ ਕੋਈ ਵੱਢ ਵੀ ਲੈਂਦਾ ਵਾ ਅਤੇ ਇਹਨੇ ਦੀ ਮਰਜ਼ੀ ਉਹ ਆਪਣੀ ਉਹ ਟਾਈਮ ਆਊਗਾ ਅਤੇ ਉਦੋਂ ਵੇਖਿਆ ਜਾਊਗਾ ਵੀ ਬੀ ਰੱਖਣਾ ਵਾ ਕਿ ਇਹਨੂੰ ਵੀ ਵੱਢ ਕੇ ਅਖੀਰਲਾ ਲੋ ਵੀ ਵੇਚ ਦੇਣਾ। ਅਪ੍ਰੈਲ ਮਈ ਦੀ ਹਿਸਾਬ ਕਿਤਾਬ ਹੁੰਦਾ ਵਾ ਵੀ ਜੇ ਰੇਟ ਚੰਗਾ ਬਣਿਆ ਰਿਹਾ ਤਾਂ ਬੀ ਬਣਾ ਲੈਣਗੇ ਜੇ ਨਹੀਂ ਤਾਂ ਫਿਰ ਵੱਢ ਕੇ ਅਤੇ ਮਗਰਲੀਆਂ ਪੈਲੀਆਂ ਹੁਣ ਝੋਨੇ ਕਿੰਨਾ ਵੱਢਣ ਵਾਲਾ ਰਹਿ ਗਿਆ? ਝੋਨਾ ਦੇ 1 ਸੌ 21 ਪਈ ਆ 9-10 ਕਿੱਲੇ ਤਾਂ 11-21 ਪਈ ਆ 7-7.5 ਕਿੱਲੇ 17-18 ਹੈਗੇ ਆ 2 ਕਿੱਲੇ ਇਹ ਘੱਟੋ ਘੱਟ ਜ਼ਿਆਦਾ ਨਹੀਂ ਤੇ 30 ਕਿੱਲਿਆਂ 'ਚ ਇਹਨੇ ਐਰਕੀ ਇਹਦਾ ਵਾਧਾ ਵਾ 30 ਕਿੱਲਿਆਂ 'ਚ ਗਾਂ ਹੋਰ ਰੱਦਾ ਇਹਦਾ ਖਿਲਾਰਾ ਪਾਉਂਦਾ ਐਰਕੀ 30 ਕਿੱਲਿਆਂ ਦੀ ਵਾਈ ਇਹ ਕਰਨ ਡਿਆ ਅਤੇ ਅੱਗੇ ਕੰਪਿਊਟਰ ਕਿਰਾਇਆ ਸੀਗਾ ਉਹ ਟਾਈਮ ਹੀ ਨਹੀਂ ਲੱਗਦਾ ਵਾਈ 'ਚੋਂ ਕੰਪਿਊਟਰ ਕਿਰਾਇਆ ਚਲਾਉਣ ਦਾ ਅਤੇ ਉਹ ਦਿੱਤਾ ਵੇਚ ਅਤੇ ਹੁਣ 121 ਵਾਲੀਆਂ 'ਚ ਕੀ ਕਣਕਾਂ ਗਏ ਉਹਦੇ 'ਚ ਵੀ ਸਟਾਲਾ ਬੀਜਣੇ ਉੱਥੇ ਕਣਕ ਇਹ 'ਚ ਆਹ ਜਿਹੜੀ ਆ ਸੜਕ ਵਾਲੀ ਇਹ 'ਚ ਸਟਾਲਾ ਅੱਛਾ ਜਿਹੜੀਆਂ ਉੱਧਰਲੀਆਂ ਪੰਪ ਵਾਲੀਆਂ ਉਹਨਾਂ 'ਚ ਕਣਕ ਕਣਕ ਬੀਜਣੀ ਤੇ ਜੋ 11-21 ਵਾਲੀਆਂ ਜੇ ਬੀਜੀ ਕਣਕ ਜਾਣੀ ਆ ਨਾ ਉਹ ਤੇ ਪਛੇਤੀਆਂ ਮੇਰੀਆਂ ਸਭ ਤੋਂ ਪਛੇਤੀਆਂ ਨਾ ਯਾਰ ਆਹੋ ਪਛੇਤੀਆਂ ਪਛੇਤੀਆਂ ਮੈਂ ਤਾਂ ਕੱਲ ਸਪਰੇਅ ਕੀਤੀ ਇਹਨੂੰ ਤੇ ਵਾਈ ਹੋਣ ਡਈ ਆ ਤੇ ਸਵੇਰ ਦਾ ਇੱਥੇ ਪੈਲੀਆਂ ਤਿਆਰ ਹੋ ਗਈਆਂ ਵਾ ਤਿਆਰ ਜੇ ਤੇ ਆਪਾਂ ਨੋਰਮਲ ਸਟਾਲਾ ਬੀਜਦੇ ਜਦੋਂ ਆਪਾਂ ਘਰਾਂ ਦੀ ਬੀਜਦੇ ਉਦੋਂ ਤੇ ਆਪਾਂ ਇੱਦਾਂ ਹੀ ਕਰਦੇ ਹਾਂ ਵੀ ਤਵੀਆਂ ਦੀ ਪਾੜ ਪਾਲੋ ਜਾਂ ਤਵੀਆਂ ਦੀ ਦੋਹਰ ਪਾਲੋ ਹੱਲਾਂ ਦੀ ਪਾੜ ਪਾਲੋ ਇੱਕ ਚੀਜ਼ ਦੀ ਦੋਹਰ ਪਾਉਂਦੇ ਇੱਕ ਦੀ ਪਾੜ ਪਾ ਕੇ ਸੁਹਾਗਾ ਮਾਰ ਕੇ ਆਪਾਂ ਬੀਜ ਦਿੰਦੇ ਜਦੋਂ ਜਿੰਨੀ ਪੈਲੀ ਆਪਾਂ ਵਾਹਵਾਂਗੇ ਨਾ ਉਨੀ ਪੈਲੀ ਨੂੰ ਧੁੱਪ ਲਵਾਵਾਂਗੇ ਵਾ ਦਾਂਗੇ ਧੁੱਪ ਲਵਾ ਦਾਂਗੇ ਉਹਨਾਂ ਨਾਲ ਸਟਾਲਾ ਜਿਹੜਾ ਵਾ ਉਹ ਜ਼ਿਆਦਾ ਉਂਗਰਦਾ ਵਾ ਵਧੀਆ ਸੰਘਣਾ ਉਂਗਰਦਾ ਵਾ ਅਤੇ ਉਹ ਚੱਲਦਾ ਵੀ ਲੰਮਾ ਸਮਾਂ ਵਾ ਲੋ ਵੀ ਵੱਧ ਦਿੰਦਾ ਵਾ ਜੇ ਉਹ ਵੱਢਣ 'ਤੇ ਵੀ ਡਿਪੈਂਡ ਕਰਦਾ ਵਾ ਕੁਛ ਲੋਕ ਦਾਤਰ ਨਾਲ ਵੱਢ ਦਿੰਦੇ ਆ ਕੁਛ ਲੋਕ ਦਾਤਰੀ ਨਾਲ ਵੱਢਦੇ ਅਤੇ ਜਿੰਨੀ ਪੈਲੀ ਸੁੱਕੀ ਹੋਵੇ ਤਾਂ ਉਨਾ ਛੇਤੀ ਤਿਆਰ ਹੁੰਦਾ ਵਾ ਲੋ ਜਿੱਦਾਂ ਅੱਗੇ 1.5 ਮਹੀਨੇ 'ਚ ਵੀ ਕਈਆਂ ਦੇ ਤਿਆਰ ਹੁੰਦੇ ਕਈਆਂ ਦੇ ਮਹੀਨੇ 'ਚ ਹੋ ਜਾਂਦੇ ਕਈਆਂ ਦੇ 20-25 ਦਿਨਾਂ 'ਚ ਹੀ ਲੋ ਤਿਆਰ ਹੋ ਜਾਂਦਾ ਅਤੇ ਕੱਲ੍ਹ ਦਾ ਪਰਸੋਂ ਸ਼ਾਮਾਂ ਦਾ ਇਹਨੇ ਵਾਹੁਣੇ ਸ਼ੁਰੂ ਕੀਤੇ ਆ ਕੱਲ੍ਹ ਵੀ ਵਾਹੀ ਆ ਅੱਜ ਵੀ ਵਾਹੀ ਆ ਸਵੇਰੇ ਰੋਟਾਵੇਟਰ ਵੀ ਚੱਲਣਾ ਪਰਸੋਂ ਤੱਕ ਸੁਹਾਗਾ ਵੱਜੂਗਾ ਅਤੇ ਫਿਰ ਤਿਆਰ ਹੋਣੀ ਆ ਵੈਸੇ ਜਿੱਦਾਂ ਆਪਾਂ ਨੋਰਮਲ ਤਿਆਰ ਕਰਦੇ ਹਾਂ ਉੱਦਾਂ ਤਿਆਰ ਹੋਈਆਂ ਵਾ ਜਿਹੜੀਆਂ ਆਪਾਂ ਘਰ ਲਈ ਬੀਜਦੇ ਹਾਂ ਉਹਦੇ ਅਕੋਰਡਿੰਗ ਤਿਆਰ ਆ ਪਰ ਜਿਹੜੇ ਆਪਾਂ ਸਟਾਲੇ ਤੋਂ ਵੱਧ ਲੋ ਲੈਣਾ ਜਾਂ ਇਹਦਾ ਪ੍ਰੋਫਿਟ ਲੈਣਾ ਵਾ ਤਾਂ ਫਿਰ ਵੱਧ ਮੋਹਣੀਆਂ ਚਾਹੀਦੀਆਂ
ਸਵੇਰੇ ਸਵੇਰ ਮੰਡੀ ਦੇ ਦਰਸ਼ਨ ਕਰ ਲਏ ਆ। ਜੱਟਾ ਵੇ ਤੇਰੀ ਜੂਨਪੁਰੀ ਹਲਵਾ ਪੱਠਿਆਂ ਨੂੰ ਜਾਣਾ, ਅਤੇ ਸਵੇਰੇ 4 ਵਜੇ 'ਤੇ ਉੱਠੇ ਹਾਂ ਅਤੇ ਮੰਡੀ ਟਰਾਲੀ ਲਾਈ ਆ। ਅੱਜ ਚਾਚਾ ਜੀ ਦਾ ਝੋਨਾ ਵੱਢਿਆ ਹੈ ਕਿਰਪਾਲ ਸਿੰਘ ਦਾ, ਅਤੇ ਉਹਦੀ ਟਰਾਲੀ ਲਾ ਕੇ ਵਿਹਲੇ ਆਏ ਹਾਂ। ਅਤੇ ਮੈਂ ਚੱਲਿਆ ਪਿੰਡ ਨੂੰ, ਅਤੇ ਮਗਰੋਂ ਮੁੰਡਾ ਵੇਚ ਕੇ ਆਊਗਾ। ਅਤੇ ਮੰਡੀ 'ਚ ਰਾਸ਼ ਬਹੁਤ ਵਾਹਵਾ ਪੈ ਗਿਆ, ਅਤੇ ਭੜ ਕੇ ਆਪਣਾ ਵੱਢਿਆ ਜਾਂਦਾ ਫਿਰ ਮੈਂ। ਪੰਜ ਵਜੇ 'ਤੇ ਉੱਠੇ ਹਾਂ ਅਤੇ ਮੰਡੀ ਜਾਣ ਲਈ ਬੜੀ ਤਿਆਰੀ ਕਰਨੀ ਪੈਂਦੀ। ਪਹਿਲਾਂ ਸਿਰ ਢੱਕਣ ਲਈ ਪਰਨਾ ਬੰਨਣਾ ਪੈਂਦਾ, ਉਹ ਖੋਲ੍ਹਿਆ ਵਾ। ਫਿਰ ਲੋਈ ਲੈਣੀ ਪੈਂਦੀ ਸਵੇਰੇ 5 ਵਜੇ, ਥੋੜ੍ਹੀ ਜਿਹੀ ਠੰਡ ਹੁੰਦੀ ਆ ਅਤੇ ਲੋਈ ਲਈ ਆ। ਅਤੇ 4:30 ਵਜੇ 'ਤੇ ਉੱਠੇ ਹਾਂ, ਨਹਾਉਣੇ ਧੋਣੇ ਹਾਂ ਅਤੇ ਰੋਟੀ ਦਾ ਟਾਈਮ ਹੋ ਗਿਆ ਵਾ ਸਵੇਰ ਵਾਲੀ ਦਾ। ਰੋਟੀ ਖਾਂਦੇ ਹਾਂ ਅਤੇ ਫਿਰ ਕੋਈ ਘਰ ਦਾ ਕੰਮ ਇਹਨੇ ਸ਼ਟਾਲਾ ਬੀਜਣ ਵਾਲਾ ਵਾ, ਸਾਧੇ ਨੂੰ ਲੈ ਕੇ ਆਉਣਾ ਵਾ, ਸ਼ਟਾਲਾ ਬੀਜਦੇ ਹਾਂ। ਅਤੇ ਜਿਹੜੀਆਂ ਪੈਲੀਆਂ ਪਰਲੀਆਂ 1509 ਵਾਲੀਆਂ ਵਾ ਵੋਨੇ ਹਾਂ, ਅਤੇ ਹੋਰ ਵੀ ਨਹੀਂ ਕੰਮ ਧੰਦਾ ਕੋਈ। ਬਸ ਆਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਬੀਜ ਆ, ਇਹਨੂੰ ਕਿੱਟ ਕਹਿੰਦੇ ਆ। ਇਹਦੇ 'ਚ ਵੀ ਵਾਹਵਾ ਤਰ੍ਹਾਂ ਦੇ ਬੀਜ ਆ, ਤੁਹਾਨੂੰ ਮੈਂ ਕੱਢ ਕੇ ਵਿਖਾਉਣਾ ਕਿਹੜੇ ਕਿਹੜੇ ਬੀਜ ਆ ਇਹਦੇ 'ਚ। ਯੂਨੀਵਰਸਿਟੀਆਂ ਸਾਨੂੰ ਮਿਲੇ ਆ ਗਾਜਰ PC 161, ਇੱਕ ਗਾਜਰ ਦਾ ਪੈਕਟ ਹੈ ਕਿੱਟ 'ਚ ਜਿਹੜੇ ਆਉਂਦੇ ਆ। ਪਾਲਕ ਆ, ਪਾਲਕ ਦੀ ਕਿਸਮ ਦਾ ਨਹੀਂ ਉੱਤੇ ਲਿਖਿਆ ਵੀ ਕਿਹੜੀ ਕਿਸਮ ਹੈ ਪਾਲਕ ਆ। ਅਤੇ ਆ ਮੇਥਾ ਵਾ, ਮੇਥੇ ਜਿਹਨੂੰ ਕਹਿ ਦਿੰਦੇ ਹਾਂ ਆਪਾਂ ਮੇਥੇ। ਆ ਧਨੀਆ ਵਾ, ਆ ਮੇਥੀ ਆ, ਆ ਬਰੋਕਲੀ, ਆ ਬਰੋਕਲੀ ਦਾ ਪੈਕਟ ਆ, ਆਹ ਮਟਰਾਂ ਦਾ ਪੈਕਟ ਆ। ਅਤੇ ਇਹਦੇ ਨਾਲ ਮਿਲੇ ਸੀਗੀ ਮੂਲੀ ਵੀ, ਉਹ ਪਾਤੀ ਆ ਵੱਟਾਂ 'ਤੇ। ਅਤੇ ਗੋਂਗਲੂ ਵੀ ਮਿਲੇ ਸੀ, ਉਹ ਵੀ ਪਾਤੇ ਵੱਟਾਂ 'ਤੇ। ਅਤੇ ਪਾਲਕ ਜਿਹੜੀ ਉਹ ਪਾਉਣੀ ਹੈ ਜੇ। ਅਤੇ ਸਰੋਂ ਵੀ ਮਿਲੀ ਸੀ, ਉਹ ਵੀ ਪਾਤੀ ਆ ਵੱਟਾਂ 'ਤੇ। ਇਹ ਚੀਜ਼ਾਂ ਜਿਹੜੀਆਂ ਵਾ ਇਹ ਹੁਣ ਬੀਜਾਂਗੇ ਸਬਜ਼ੀਆਂ ਦੇ ਤੌਰ 'ਤੇ ਵੱਖਰੀਆਂ, ਉਹ ਸ਼ਟਾਲੇ 'ਚ ਪਾਤੀਆਂ ਵਾ। ਇਹ ਆਪਾਂ ਵੱਟਾਂ 'ਤੇ ਜਾਂ ਜਿੱਦਾਂ ਵੀ ਬੀਜਣ ਵਾਲੀਆਂ, ਕੋਈ ਵੱਟ 'ਤੇ ਬੀਜਣ ਵਾਲੀ ਕੋਈ, ਉੱਦਾਂ ਇਹ ਬੀਜਦੇ ਹਾਂ। ਸਬਜ਼ੀਆਂ ਵਾਲਾ ਥਾਂ ਥੋੜ੍ਹਾ ਜਿਹਾ ਨਾ ਗਿੱਲਾ ਨਿਕਲਿਆ ਵਾ, ਸ਼ਟਾਲਾ ਬੀਜਿਆ ਗਿਆ ਵਾ, ਮੈਂ ਵੀਡੀਓ ਦੇ ਦਿੱਤੀ ਆ। ਅਤੇ ਸਬਜ਼ੀਆਂ ਵਾਲਾ ਥਾਂ ਜਿੱਥੇ ਸਬਜ਼ੀਆਂ ਬੀਜਣੀਆਂ ਥੋੜ੍ਹਾ ਜਿਹਾ ਗਿੱਲਾ ਨਿਕਲਿਆ, ਉਹਨੂੰ 1-2 ਦਿਨਾਂ ਤੱਕ ਫੋਲਤਾ ਵਾ, ਅਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਬਿਲਕੁਲ ਸਹੀ ਹੋ ਜੂਗਾ, ਫਿਰ ਬੀਜਾਂਗੇ। ਵੀ ਜਿੱਦਾਂ ਦਾ ਮੈਂ ਥਾਂ ਚਾਹੁੰਦਾ ਹਾਂ ਉੱਦਾਂ ਦਾ ਬਣਿਆ ਨਹੀਂ ਸੀ। ਪਹਿਲਾਂ ਮੈਂ ਸੁਹਾਗ ਦਿੱਤਾ ਸੀ, ਪਰ ਜਦੋਂ ਅਸੀਂ ਖੇਲਾਂ ਪਾਉਣ ਲੱਗੇ ਹਾਂ ਅਤੇ ਉਹ ਥੋੜ੍ਹਾ ਜਿਹਾ ਗਿੱਲਾ ਨਿਕਲਿਆ। ਅਤੇ ਸਬਜ਼ੀਆਂ ਜਿਹੜੀਆਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਬੀਜਾਂਗੇ, ਜੇ ਵੱਤਰ ਆਉਂਦਾ ਵਾ ਉੱਦਾਂ ਤਾਂ ਬੱਦਲਵਾਈ ਵੀ ਹੋ ਗਈ ਆ, ਜੇ ਰੱਬ ਦਊਗਾ ਬੀਜਣ ਤਾਂ ਕੱਲ੍ਹ ਪਰਸੋਂ ਨੂੰ ਬੀਜਾਂਗੇ, ਨਹੀਂ ਤਾਂ ਫਿਰ ਜਿੱਦਣ ਵੱਤਰ ਆਊਗੀ ਉੱਦਣ ਬੀਜਾਂਗੇ। ਅਤੇ ਹੁਣ ਚੱਲਦੇ ਹਾਂ ਗੁਰਦੁਆਰੇ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਤੇ ਨੈਕਸਟ ਵਲੋਗ ਜਲਦੀ ਆਊਗਾ, ਮੈਨੂੰ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਅਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਦਾ ਆ ਵੀਡੀਓ। ਜੇ ਕੋਈ ਨਵਾਂ ਵਲੋਗ ਜਾਂ ਕੋਈ ਹੋਰ ਤਰੀਕੇ ਦਾ ਤੁਹਾਨੂੰ ਕਿਸੇ ਵੀ ਵੱਖਰੇ ਕੰਟੈਂਟ ਚਾਹੀਦਾ ਤਾਂ ਉਹ ਵੀ ਮੈਨੂੰ ਦੱਸ ਸਕਦੇ ਹੋ। ਅਤੇ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ। ਓਕੇ, ਬਾਏ ਬਾਏ, ਟਾਟਾ।